ਕਤਲ ਤੇ ਕੱਟਿਆ ਪਰਚਾ। ਫਿਰੋਜ਼ਪੁਰ ਤੋਂ ਅਸ਼ੋਕ ਭਾਰਦਵਾਜ ਦੀ ਰਿਪੋਰਟ। ਏਐਸਆਈ ਸੁਰਿੰਦਰ ਸਿੰਘ ਨੂੰ ਪਿੰਡ ਫੇਰੋ ਕੇ ਗਸ਼ਤ ਦੌਰਾਨ ਇਤਲਾਹ ਮਿਲੀ ਸੀ ਕਿ ਸਤਬੀਰ ਸਿੰਘ ਉਰਫ ਬੰਟੀ ਵਾਸੀ ਮੇਹਰ ਸਿੰਘ ਵਾਲਾ, ਜੋ ਕਿ ਕਾਫੀ ਲੋਕਾਂ ਨੂੰ ਕਾਫੀ ਤਦਾਦ ਦੇ ਵਿੱਚ ਇਕੱਠੇ ਕਰਕੇ ਲੋਕਾਂ ਨੂੰ ਅਤੇ ਉਹਨਾਂ ਦੀ ਵੀਡੀਓ ਬਣਾ ਰਿਹਾ, ਸੋਸ਼ਲ ਮੀਡੀਆ 'ਤੇ ਪਾਉਣ ਲਈ ਤਿਆਰ ਕਰ ਰਿਹਾ, ਜਿਸ 'ਤੇ ਇਕੱਠ ਦੌਰਾਨ ਜਿਹੜਾ ਕਿ ਕਰੋਨਾ ਨਾਂ ਦੀ ਬਿਮਾਰੀ ਪਿੰਡ ਵਿੱਚ ਫੈਲਣ ਦਾ ਖਾਸਾ, ਜਿਸ 'ਤੇ ਮੁਕੱਦਮਾ ਨੰਬਰ 22 ਅੰਡਰ ਚੈੱਕ 188 336 120 ਵੀ 269 IPC ਤਹਿਤ ਮੁਕੱਦਮਾ ਦਰਜ ਕਰ ਲਿਆ, ਦੋਸ਼ੀ ਗ੍ਰਿਫਤਾਰ, ਤਫਤੀਸ਼ ਜਾਰੀ ਆ। ਦੇਖਦੇ ਹਾਂ ਇਹਦੇ ਵਿੱਚ ਕਿਹੜੇ ਕਿਹੜੇ ਇਹਦੇ ਵਿੱਚ ਨਾਲ ਹੋਰ ਸੀਗੇ ਜਿਨ੍ਹਾਂ ਨੇ ਇਹ ਸਾਜ਼ਿਸ਼ ਤਹਿਤ ਇਹ ਬਣਾਈ ਹੈ, ਕਿ ਉਹ ਤਫਤੀਸ਼ ਦੇ ਵਿੱਚ ਜਿਹੜੀ ਕਿ ਗੱਲ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਬਸਕ੍ਰਾਈਬ ਕਰਨ ਵੇਲੇ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲੋ, ਤਾਂ ਕਿ ਤੁਹਾਨੂੰ ਹਰ ਖਬਰ ਮਿਲ ਸਕੇ ਸਭ ਤੋਂ ਪਹਿਲਾਂ।